अज धारीवाल बस स्टैंड आम आदमी पार्टी के सूबाई आगू पीटर चीदा ने अपने समर्थकों के समेत अपनी ही पार्टी के खिलाफ मारन वरत रखा। उन्होंने पत्रकारों नाल गलबात करदे दस्सिया कि सेखवां परिवार जो कि अकाली दल विच हुंदे होए आम आदमी पार्टी के विरोधी सन अज आम आदमी पार्टी के वलों जगरूप सिंह सेखवां नूं हलका कादियां दे इंचार्ज नियुक्त किए जाण ते बहुत अफसोस होया अते पार्टी के वलों अपने पुराने वर्करां नूं अणदेखा किया गया। उन्होंने कहा कि 2019 दे विच सेखवां परिवार ने अकाली दल के वलों आम आदमी पार्टी के खिलाफ इलैक्शन लड़ी सी अते असीं खून पसीने दे नाल इस पार्टी नूं सस्टेन करन दे लई दिन-रात मेहनत कीती ते इन्हां लीडरां दा असीं डट के विरोध कीता सी। मैं पार्टी हाईकमांड तों मंग करदा हां कि मेरी तरह होर पुराने वर्करां नूं अणदेखा ना किया जाए। उन्होंने अगे कहा कि जब तक सानू पार्टी विच बनदा मान सम्मान नहीं दिता जाता उदों तक मारन वरत जारी रखांगे। हाँ जी, मेरा नाम पीटर चीदा है जी, वाइस प्रेजिडेंट मनोरटी विंग पंजाब आम आदमी पार्टी। और अज असी हलका कादियां दे ब्लॉक धारीवाल बस स्टैंड दे विच अज असी मरन वरत ते अज साडा पहला दिन आ असी शुरू कीता वा। और मेरे नाल साडे जिला प्रधान दावा साहब, साडे ਜ਼ਿਲ੍ਹਾ ਮਹਿਲਾ ਵਿੰਗ ਦੀ ਸਾਡੀ ਪ੍ਰਧਾਨ ਰੀਤੂ ਸੋਤਾ, ਸਾਡੇ ਕ੍ਰਾਂਤੀ ਸੈਨਾ ਦੇ ਪ੍ਰਧਾਨ ਸੁਨੀਤਾ ਭੱਟੀ ਜੀ, ਲਾਵਾ ਮਸੀਹ ਆਲੋਵਾਲ ਔਰ ਸਾਡੇ ਦਲਬੀਰ ਮਸੀਹ ਲੇਲ ਜੀ, ਔਰ ਦਰਜਾ ਬਦਰਜਾ ਹੋਰ ਵੀ ਜਥੇਬੰਦੀਆਂ ਸਾਡੇ ਵਿੱਕੀ ਮਲਕ ਜੀ, ਪ੍ਰਗਟ ਸਿੰਘ ਜੀ, ਮੋਨੂ ਚੀਦਾ, ਮੈਨੂਅਲ ਸੋਤਾ, ਕਾਫੀ ਵੱਡੇ ਪੱਧਰ 'ਤੇ ਇੱਥੇ ਸਾਡੇ ਲੱਕੀ ਦੁਬੁੱਜੀ ਜੀ, ਯੂਥ ਨੇ ਬੜਾ ਵੱਡਾ ਯੋਗਦਾਨ ਅੱਜ ਦੇ ਇਸ ਜਿਹੜਾ ਵਾ ਅੰਦੋਲਨ 'ਚ ਅਪਣਾਇਆ ਸਾਡੇ ਅਜੇ ਚੀਦਾ ਕਾਦੀਆਂ ਤੋਂ। ਅਤੇ ਅਸੀਂ ਅੱਜ ਬੈਠੇ ਹਾਂ ਕਿ ਸਾਡਾ ਬੀਤੇ ਦਿਨੀ ਪਹਿਲਾਂ ਆਮ ਆਦਮੀ ਪਾਰਟੀ ਨੇ ਸਾਨੂੰ ਪਹਿਲਾਂ 2019 ਦੀ ਇਲੈਕਸ਼ਨ ਲੜਾਈ ਆਮ ਆਦਮੀ ਪਾਰਟੀ ਦੀ, ਅਸੀਂ ਵਧੀਆ ਪਰਫੋਰਮੈਂਸ ਦਿੱਤੀ ਆਮ ਆਦਮੀ ਪਾਰਟੀ ਦੇ ਮਾਝੇ ਦੇ ਬਾਕੀ ਕੈਂਡੀਡੇਟਾਂ ਦੇ ਮੁਤਾਬਕ। ਪਰ ਅੱਜ ਸਾਡੇ ਨਾਲ ਧੱਕਾ ਕੀ ਹੋ ਰਿਹਾ ਕਿ ਸਾਨੂੰ ਟਿਕਟ ਨਹੀਂ ਦਿੱਤੀ ਜਾ ਰਹੀ, ਬਟ ਉਹ ਕੈਂਡੀਡੇਟ ਜਿਹੜੇ ਸਾਡੇ ਨਾਲ ਲੜੇ ਸੀ ਔਰ ਸਾਡੇ ਤੋਂ ਵੋਟ ਘੱਟ ਲੈ ਕੇ ਗਏ ਸੀਗੇ, ਉਹ ਜੋ ਵੀ ਕੈਂਡੀਡੇਟ ਜਿਹੜੇ ਸਾਡੇ ਖਿਲਾਫ ਹੀ ਲੜੇ ਸੀ ਉਸ ਵੇਲੇ ਪਾਰਟੀ ਦੇ, ਔਰ 6-6 ਪਾਰਟੀਆਂ ਦਾ ਅਲਾਇੰਸ ਸੀਗਾ, ਫਿਰ ਵੀ ਉਹ ਸਾਡੇ ਤੋਂ ਘੱਟ ਵੋਟ ਲੈ ਕੇ ਗਏ। ਅੱਜ ਪਾਰਟੀ ਉਹਨਾਂ ਨੂੰ ਵੀ ਟਿਕਟਾਂ ਦੇ ਰਹੀ ਆ, ਪਰ ਕਿਤੇ ਨਾ ਕਿਤੇ ਜਾ ਕੇ ਸਾਨੂੰ ਨਜ਼ਰਅੰਦਾਜ਼ ਕਰ ਰਹੇ ਨੇ ਸਾਡੀ ਕਮਿਊਨਿਟੀ ਦੇ, ਇਹ ਸਾਡਾ ਸਿੱਧਾ ਸਿੱਧਾ ਵਿਤਕਰਾ। ਔਰ ਅਸੀਂ ਕਾਦੀਆਂ ਹਲਕੇ 'ਚ ਵੀ ਜੀ ਤੋੜ ਮਿਹਨਤ ਕੀਤੀ ਸੀ, ਹਲਕੇ ਨੂੰ ਸਟੈਂਡ ਕੀਤਾ ਸੀਗਾ। ਔਰ ਕੁਝ ਦਿਨ ਪਹਿਲਾਂ ਸੇਵਾ ਸਿੰਘ ਸੇਖਵਾਂ ਜੀ ਦੇ ਸਪੁੱਤਰ ਜਗਰੂਪ ਸੇਖਵਾਂ ਨੂੰ ਬਿਨਾਂ ਕਿਸੇ ਜ਼ਿਲ੍ਹੇ ਦੀ ਲੀਡਰਸ਼ਿਪ ਦੇ, ਬਿਨਾਂ ਕਿਸੇ ਵਲੰਟੀਅਰ ਟੱਚ 'ਚ ਲਏ ਉਹਨਾਂ ਨੂੰ ਜੁਆਇਨ ਕਰਾ ਕੇ ਹਲਕਾ ਕਾਦੀ ਨੇ ਟਿਕਟ ਦੇ ਦਿੱਤੀ ਗਈ ਆ। ਔਰ ਸਾਡੀ ਪਾਰਟੀ ਅੱਗੇ ਮੰਗ ਆ ਕਿ ਜੋ ਤੁਸੀਂ ਕੀਤਾ, ਸੋ ਜੋ ਤੁਸੀਂ ਕਰ ਲਿਆ, ਤੁਹਾਨੂੰ ਜੋ ਚੰਗਾ ਲੱਗਾ ਤੁਸੀਂ ਉਹ ਕੀਤਾ, ਪਰ ਅਸੀਂ ਆਪਣੇ ਹੱਕ ਨਹੀਂ ਛੱਡਦੇ ਔਰ ਲੈਣੇ ਵੀ ਤੁਹਾਡੇ ਕੋਲ। ਜੇ ਅਸੀਂ ਮਾੜੇ ਟਾਈਮ 'ਤੇ ਤੁਹਾਡੀ ਪਾਰਟੀ ਨੂੰ ਸਟੈਂਡ ਕੀਤਾ, ਆਪਣੇ ਖੂਨ ਪਸੀਨੇ ਦੇ ਨਾਲ ਰਾਤ ਦਿਨ ਇੱਕ ਕੀਤੀ ਆ, ਅਤੇ ਹੁਣ ਅਸੀਂ ਹੱਕ ਵੀ ਤੁਹਾਡੇ ਕੋਲ ਲੈਣੇ ਆ। ਇਸੇ ਕਰਕੇ ਅਸੀਂ ਮਨ ਮਤ ਦੇ ਬੈਠੇ ਹਾਂ, ਜੇ ਪਾਰਟੀ ਸਾਡਾ ਹੱਕ ਨਹੀਂ ਦੇਗੀ ਅਸੀਂ ਇੱਥੇ ਆਪਣੀ ਜਾਨ ਗਵਾ ਕੇ ਚਲੇ ਜਾਵਾਂਗੇ, ਪਰ ਇਤਿਹਾਸ ਲਿਖ ਕੇ ਜਾਵਾਂਗੇ ਕਿ ਸਾਡੇ ਘੱਟ ਗਿਣਤੀ ਕ੍ਰਿਸ਼ਨ ਕਮਿਊਨਿਟੀ 'ਚੋਂ ਕੁਛ ਬੰਦੇ ਜਿਹੜੇ ਸੀ ਆਪਣੇ ਹੱਕਾਂ ਦੇ ਲਈ ਮਤ ਵਰਤ 'ਤੇ ਬਹਿ ਕੇ ਔਰ ਇਹ ਦੁਨੀਆ ਤੋਂ ਚਲੇ। ਆਵਾਜ਼ੀ ਕੌਮ ਟੀਵੀ ਲਈ ਧਾਰੀਵਾਲ ਤੋਂ ਲੱਕੀ ਬਟਾਲਾ ਦੀ ਰਿਪੋਰਟ।